डॉक्टर संदीप कुमार गर्ग सीनियर कप्तान पुलिस जिला SAS नगर ने प्रेस नूं जानकारी देंदे हुए दस्या कि 8 जून नूं अणपछाते व्यक्तियों वल्लों रोहित गुप्ता उर्फ सोनू पुत्र लेट ब्रिज मोहन गुप्ता वासी धनास चंडीगढ़ नूं उसे GMD स्टोर पिंड झामपुर विखे फायरिंग करके जख्मी कर दिता सी, जिस उपरंत मुकदमा नंबर 84 मिति 9/6/2023 नूं दर्ज किया गया सी। ते उस समय नामालूम व्यक्तियों से दर्ज करके तफ्तीश अमल में लिया गई सी। मोहाली पुलिस ने इस घटना को अंजाम देने वाले अणपछाते व्यक्तियों को ट्रेस करते हुए 7 दोषियों को गिरफ्तार करने में सफलता प्राप्त की है। उन्हां पासों 2 पिस्टल, 32 बोर, 5 जिंदा करौंद, 32 बोर, 1 कार मारका होंडा सिटी, 1 मोटरसाइकिल डीलक्स हीरो होंडा बरामद करने में अहम सफलता हासिल की है। SSP डॉक्टर गर्ग ने जानकारी देंदे हुए अगे दस्सिया कि मुकदमे की अहमियत के गंभीरता को वेखते हुए 2 वख-वख टीमां अमनदीप सिंह बराड़ कप्तान पुलिस जांच SAS नगर की निगरानी हेठ, गुरशेर सिंह उप कप्तान पुलिस जांच SAS नगर और इंस्पैक्टर शिव कुमार इंचार्ज CIA स्टाफ मोहाली और मनप्रीत सिंह कप्तान पुलिस देहाती की अगवाई हेठ श्रीमती रुपिंदरजीत कौर सोही उप कप्तान पुलिस खरड़ नंबर 1 अते मुख अफसर थाना बलौंगी दीआं टीमां दा गठन कीता गया सी। इन्हां टीमां वल्लों दौराने तफ्तीश उक्त मुकदमे दे अणपछाते दोषियों नूं तकनीकी अते विज्ञानक ढंगां नाल ट्रेस करके मुकदमा विच 7 दोषियों नूं गिरफ्तार करन विच सफलता हासिल की है। उन्हां दस्सिया कि दोषियों ने विदेश कनेडा बैठे प्रिंस चौहान उर्फ प्रिंस अते संदीप उर्फ काला राणा दे इशारे ते रोहित गुप्ता पुत्र लेट ब्रिज मोहन गुप्ता वासी मकान नंबर 408 मिल्क कलोनी तनास चंडीगढ़ पासों फरौती की रकम ना मिलने ते फायरिंग करवा के जख्मी करवा दिता सी। जून नूं जिहड़ी बलौंगी दे विच एक इंसीडेंट होया सीगा जिहदे विच एक बंदे दे पैर ते रोहित नाम दे बंदे दे पैर ते जिहड़ी गोली मार गए सीगे ते उह बिल्कुल अणपछाते बंदे सीगे, 2 बंदे मोटरसाइकिल ते आए सीगे ते उह जिहड़ा केस सीगा उह फरौती दी मंग दे विच इहनां ने कीता सीगा ते उह 2 जिहड़े बंदे सीगे जिन्हां ने गोली मारी सीगी उह प्रिंस राणा गैंग दे नाल एफिलेटेड सीगे जिहड़ा कि कैनेडा तों ऑपरेट करदा है। उस जिहड़े इहनां दी सारा जिहड़ा गैंग सीगा इत्थे उहनां चों ऑलमोस्ट सारे मैंबर्स जिहड़े हैगे है उह मोहाली पुलिस ने हुण अरैसट कर ले हन ते इहदे विच टोटल 8 बंदे असीं अरैसट कर चुके हैं। अरैसट होर 7 हैगे, 1 होर बंदा भी अरैसट हो गया ਤਾਂ ਇਹ ਟੋਟਲ 8 ਬੰਦੇ ਜਿਹੜੇ ਹੈਗੇ ਹੈ ਅਰੈਸਟ ਹੋ ਚੁੱਕੇ ਨੇ। ਇਹਨਾਂ ਦੇ ਵਿੱਚੋਂ ਜਿਹੜੇ 3 ਤਾਂ ਸੀਗੇ ਉਸ ਟਾਈਮ ਇੰਸੀਡੈਂਟ ਦੇ ਦੌਰਾਨ ਮੁੱਖ ਜਿਹੜੇ ਸ਼ੂਟਰ ਸੀਗੇ 2 ਅੰਦਰ ਗਏ ਸੀ, 1 ਮੋਟਰਸਾਈਕਲ 'ਤੇ ਸੀਗੇ, ਉਹ 3ਾਂ 'ਚ 2 ਬੰਦੇ ਅਰੈਸਟ ਹੋ ਚੁੱਕੇ ਹੈ। ਉਸ ਤੋਂ ਇਲਾਵਾ ਰੈਕੀ ਹੋਈ ਸੀਗੀ, ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ। ਜਿਹੜੀ ਇੱਕ ਹੋਂਡਾ ਸਿਟੀ ਕਾਰ ਦੇ ਵਿੱਚ ਰੈਕੀ ਹੋਈ ਸੀਗੀ ਉਹ ਹੋਂਡਾ ਸਿਟੀ ਕਾਰ ਵੀ ਰਿਕਵਰ ਹੋ ਗਈ ਹੈ। ਜਿਹੜੇ ਬੰਦਿਆਂ ਨੇ ਰੈਕੀ ਕੀਤੀ ਸੀਗੀ ਇਹਦੇ ਵਿੱਚ 2 ਬੰਦੇ ਉਹ ਹੈ ਉਹ ਵੀ ਗ੍ਰਿਫਤਾਰ ਕਰ ਲਏ ਗਏ ਨੇ, ਨikhil ਤੇ ਰੋਹਿਤ। ਤੇ ਇੱਕ ਜਿਹੜਾ ਮੋਟਰਸਾਈਕਲ ਜਿਸ ਬੰਦੇ ਨੇ ਪ੍ਰੋਵਾਈਡ ਕੀਤਾ ਸੀਗਾ ਇਹ ਮੋਟਰਸਾਈਕਲ ਵੀ ਚੋਰੀ ਦਾ ਸੀਗਾ। ਇਹ ਮੋਟਰਸਾਈਕਲ ਚੋਰੀ ਕਰਕੇ ਮਨੀਸ਼ ਸੈਣੀ ਨਾਮ ਦੇ ਬੰਦੇ ਨੇ ਇਹਨਾਂ ਨੂੰ ਪ੍ਰੋਵਾਈਡ ਕੀਤਾ ਸੀ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦਾ ਜਿਹੜਾ ਮੇਨ ਇਹਨਾਂ ਦਾ ਸਾਰਾ ਜਿਹਨੂੰ ਕੋਆਰਡੀਨੇਟ ਕਰ ਰਿਹਾ ਸੀ ਜਿਹੜਾ ਉਹ ਦਿਕਸ਼ਾਂਤ ਉਰਫ ਦਿਕਸ਼ੂ ਹੈ ਜਿਹੜਾ ਮੇਨ ਬੰਦਾ ਸੀਗਾ ਤੇ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ। ਤੇ ਹੁਣ ਇਹਦੇ ਵਿੱਚ 2 ਜਿਹੜੇ ਬੰਦੇ ਬਾਹਰ ਬੈਠੇ ਆ, ਪ੍ਰਿੰਸ ਚੌਹਾਨ ਉਰਫ ਪ੍ਰਿੰਸ, ਇੱਕ ਸੰਦੀਪ ਉਰਫ ਕਾਲਾ ਰਾਣਾ, ਇਹ ਦੋਨੋਂ ਬੰਦੇ ਜਿਹੜੇ ਹੈ ਬਾਹਰ ਬੈਠੇ ਨੇ ਤੇ ਇਹਨਾਂ ਦੋਨਾਂ ਨੂੰ ਨੋਮੀਨੇਟ ਕਰ ਲਿਆ ਗਿਆ ਹੈ। ਉਸ ਤੋਂ ਇਲਾਵਾ ਇੱਕ ਬੰਦਾ ਜਿਹੜਾ ਦਿਲਬਰ ਜਿਹੜਾ ਮੇਨ ਸ਼ੂਟਰਸ ਦੇ ਵਿੱਚ ਵੀ ਸੀਗਾ ਇਹ ਹਜੇ ਫਿਲਹਾਲ ਭੱਜਿਆ ਹੋਇਆ ਤੇ ਇਹ ਤੇ ਸਾਡੀ ਰੇਡ ਜਿਹੜੀਆਂ ਚੱਲਦੀਆਂ ਪਈਆਂ ਨੇ। ਇਸ ਦੇ ਨਾਲ ਜਿਹੜਾ ਬਲੌਂਗੀ ਵਾਲਾ ਮੈਟਰ ਸੀਗਾ ਇਸ ਕੇਸ ਸੀਗਾ ਇਹ ਟਰੇਸ ਹੋ ਗਿਆ ਤੇ ਇਹ 'ਚ ਮੈਜੋਰਟੀ ਜਿਹੜੇ ਬੰਦੇ ਹੈਗੇ ਗ੍ਰਿਫਤਾਰ ਕਰ ਲਏ ਗਏ ਨੇ। ਇਸ ਦੇ ਨਾਲ ਨਾਲ ਇਹਨਾਂ ਦੀ ਪੁੱਛਗਿੱਛ ਦੌਰਾਨ ਇਹਨਾਂ ਦੇ ਇੱਕ ਹੋਰ ਵੀ ਇੰਸੀਡੈਂਟ ਸਾਹਮਣੇ ਆਇਆ ਹੈ। ਇਹ 15 ਜੂਨ ਨੂੰ ਪੰਚਕੂਲਾ ਹਰਿਆਣਾ ਵਿਖੇ ਐਸਕੇਪ ਕਲੱਬ ਦੇ ਬਾਹਰ ਫਾਇਰਿੰਗ ਕਰਕੇ ਗਏ ਸੀਗੇ। ਉਹ ਜਿਹੜੀ ਫਾਇਰਿੰਗ ਸੀਗੀ ਉਹ ਵੀ ਫਰੌਤੀ ਦੀ ਮੰਗ ਨੂੰ ਲੈ ਕੇ ਹੀ ਫਾਇਰਿੰਗ ਕੀਤੀ ਗਈ ਸੀਗੀ ਤੇ ਜਿਹੜਾ ਇਹ ਐਸਕੇਪ ਕਲੱਬ ਦੇ ਬਾਹਰ ਫਾਇਰਿੰਗ ਵੀ ਇਹੀ ਬੰਦੇ ਕਰਕੇ ਗਏ ਸੀ। ਉਹਦੇ ਵਿੱਚ ਜਿਹੜਾ ਇਹ 8ਵਾਂ ਬੰਦਾ ਹੈ ਜਿਹੜਾ ਫੜਿਆ ਗੌਰਵ ਪਾਸਵਾਨ ਇਹ ਮੋਟਰਸਾਈਕਲ ਇਹ ਚਲਾ ਰਿਹਾ ਸੀਗਾ ਤੇ ਇਹ ਵੀ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਇਸ ਗੈਂਗ ਦੇ ਫੜੇ ਜਾਣ ਨਾਲ ਸਾਡੇ 2 ਜਿਹੜੇ ਮੇਨ ਕੇਸ ਸੀਗੇ, ਇੱਕ ਬਲੌਂਗੀ ਦਾ, ਇੱਕ ਹਰਿਆਣਾ ਪੰਚਕੂਲਾ ਦੇ ਵਿੱਚ ਜਿਹੜਾ ਕੇਸ ਸੀਗਾ ਐਸਕੇਪ ਕਲੱਬ ਦੇ ਬਾਅਦ ਫਾਇਰਿੰਗ ਦਾ, ਇਹ ਦੋਨੋਂ ਹੈਗੇ ਟਰੇਸ ਵੀ ਹੋ ਗਏ ਨੇ, ਸੋਲਵ ਵੀ ਹੋ ਗਏ। ਸਰ ਇਹ ਜਿਹੜਾ ਪ੍ਰਿੰਸ ਚੌਹਾਨ ਦੀ ਤੁਸੀਂ ਗੱਲ ਕਰ ਰਹੇ ਹੋ ਕਾਲਾ ਰਾਣਾ, ਇਹ ਕਿਹੜੇ ਗੈਂਗਸ ਤੋਂ ਸੰਬੰਧਿਤ? ਇਹ ਬੰਬੀਹਾ ਗਰੁੱਪ ਦੇ ਨਾਲ ਅੱਗੇ ਜਾ ਕੇ ਐਫੀਲੀਏਟ ਹੁੰਦੇ।
ਸਰ ਇਹ ਵਾਲੇ ਜਿਹੜੇ ਤੁਸੀਂ ਪੜ੍ਹੇ ਹੈ ਇਹ ਪਹਿਲਾਂ ਵੀ ਕਿਸੇ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਇਹਨਾਂ ਦੀ ਜਿਹੜੇ ਅੰਕਲ ਦੇ ਪੜ੍ਹੇ ਗਏ ਦੇ ਪੰਚਕੂਲਾ ਦੇ ਵਿੱਚ ਤੋਂ ਇਲਾਵਾ ਇਹਨਾਂ ਤੋਂ ਇਲਾਵਾ ਵੀ ਇਹਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਕਾਫੀ ਐਫ ਆਈ ਆਰਸ ਹੈਗੀ ਹੈ ਉਹ ਅਸੀਂ ਹਰਿਆਣਾ ਪੁਲਿਸ ਨੂੰ ਆਲਰੇਡੀ ਕੰਟੈਕਟ ਕੀਤਾ ਹੋਇਆ ਉਸ ਐਫ ਆਈ ਆਰ ਦੀ ਡਿਟੇਲ ਵੀ ਅਸੀਂ ਲੈ ਰਹੇ ਹਾਂ ਪਰ ਇਹਨਾਂ ਸਾਰਿਆਂ ਦੇ ਉੱਤੇ ਆਲਮੋਸਟ ਸਾਰਿਆਂ ਦੇ ਉੱਤੇ ਹੀ ਪੁਰਾਣੇ ਹਰਿਆਣਾ ਦੇ ਵਿੱਚ ਪਰਚੇ ਹੈਗੇ ਸਰ ਹੁਣ ਤੱਕ ਇਹ ਵੀ ਗੱਲ ਕੋਈ ਸਾਹਮਣੇ ਆਈ ਹੈ ਕਿ ਜਿਹੜੇ ਸਿੰਗਰ ਹੈ ਪੰਜਾਬੀ ਸਿੰਗਰ ਉਹਨਾਂ ਨੂੰ ਧਮਕੀ ਧਮਕੀ ਦਿੱਤੀ ਲਾਈਕ ਉਹ ਮਾਰ ਰਹੇ ਹਨ ਇਸ ਗੈਂਗ ਦੇ ਵਿੱਚੋਂ ਹਜੇ ਤੱਕਰ ਕੋਈ ਫਿਲਹਾਲ ਸਾਹਮਣੇ ਨਹੀਂ ਆਈ ਹੈ ਗੱਲ ਇਹ ਪਰ ਇਹ ਜਿਹੜੇ ਬਿਜ਼ਨਸਮੈਨ ਸੀਗੇ ਜਾਂ ਕਲੱਬਸ ਜਿਹੜੇ ਸੀਗੇ ਉਹਨਾਂ ਤੋਂ ਫਰੋਤੀ ਮੰਗਦੇ ਸੀ ਤਾਂ ਇਹਨਾਂ ਕੋਲ ਜਿਹੜੇ ਵੈਪਨ ਰਿਕਵਰ ਹੋਏ ਆ ਇਹ ਕਿੱਥੋਂ ਲੈ ਕੇ ਆਏ ਸੀ ਉਹ ਅੱਗੇ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣਾ ਇਹ ਅੱਗੇ ਵੈਪਨ ਯੂਪੀ ਤੋਂ ਲੈ ਕੇ ਆਏ ਸੀਗੇ ਜਿਹੜੇ ਬੰਦਿਆਂ ਤੋਂ ਲੈ ਕੇ ਆਏ ਸੀਗੇ ਉਹ ਵੀ ਸਾਡੇ ਕੋਲ ਆਇਡੈਂਟੀਫਾਈ ਹੋ ਗਏ ਨੇ ਤੇ ਅੱਗੇ ਉਹਨਾਂ ਤੇ ਵੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਸਭ ਇਹ ਹਥਿਆਰ ਵਿਦੇਸ਼ੀ ਸੀ ਜਾਂ ਦੇਸੀ ਨਹੀਂ ਲੋਕਲੀ ਵੈਪਨ ਸੀਗੇ ਜਿਹੜੇ ਬਾਹਰ ਬੈਠੇ ਬੰਦੇ ਆ ਜੀ ਕਿਵੇਂ ਟਾਈ ਅਪ ਕਰਦੇ ਸੀ ਬਿਕਾਜ਼ ਮੋਸਟਲੀ ਟ੍ਰਾਈ ਸਿਟੀ ਦੇ ਬੰਦੇ ਵਿੱਚ ਪੜੇ ਆ ਸਾਰੇ ਹਾਂਜੀ ਹਾਂਜੀ ਕਿਵੇਂ ਆਪਸ ਵਿੱਚ ਲਿੰਕ ਸੀ ਇਹ ਆਪਸ ਦੇ ਵਿੱਚ ਕੋਈ ਜੇਲ੍ਹ 'ਚ ਲਿੰਕ ਸੀਗਾ ਜਿਵੇਂ ਦਿਕਸ਼ੂ ਸੀਗਾ ਇਹ ਜੇਲ੍ਹ 'ਚ ਰਿਹਾ ਹੋਇਆ ਸੀਗਾ ਇਹ ਜੇਲ੍ਹ ਦੇ ਵਿੱਚੋਂ ਲਿੰਕ ਦੇ ਵਿੱਚ ਆਏ ਸੀਗੇ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਵਾਰਦਾਤ ਦੇ ਵਿੱਚ ਆਪਸ ਇਕੱਠੇ ਸੀਗੇ ਤੇ ਅੱਗੇ ਦੀ ਅੱਗੇ ਇਹਨਾਂ ਦੇ ਫਿਰ ਆਪਣਾ ਜਿਹੜਾ ਸੀਗਾ ਇਹ ਗੈਂਗ ਬਣਾਇਆ ਹੋਇਆ ਸੀ ਜਿਵੇਂ ਕਹਿੰਦੇ ਸਰ ਕਾਲਿੰਗ ਕਰਕੇ ਫਰੋਤੀ ਮੰਗਦੇ ਸੀ ਕਾਲਿੰਗ ਬਾਹਰ ਤੋਂ ਹੁੰਦੀ ਸੀ ਕਾਲਿੰਗ ਬਾਹਰੋਂ ਹੁੰਦੀ ਸੀ ਇਹ ਤੋਂ ਨਹੀਂ ਕਰਦੇ ਹਾਂਜੀ ਕਾਲਿੰਗ ਬਾਹਰੋਂ ਹੁੰਦੀ ਸੀ ਸਰ ਕਿੰਨੇ ਦਿਨਾਂ ਤੋਂ ਚੱਲ ਰਿਹਾ ਸੀਗਾ ਤੇ ਟਾਰਗੇਟ ਤੇ ਕੌਣ ਕੌਣ ਸੀ ਕਿਉਂਕਿ ਪਿਛਲੇ ਦਿਨਾਂ ਦੇਖਿਆ ਗਿਆ ਪੰਜਾਬ 'ਚ ਕਈ ਅਪਰਾਧੀ ਦੀ ਇਸ ਤਰ੍ਹਾਂ ਦੇ ਐਕਸਟੋਰਸ਼ਨ ਕੋਲ ਲਗਾਤਾਰ ਆ ਰਹੀ ਜਿਹੜੇ ਗੈਂਗਸਟਰ ਇਹ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੀਗਾ ਇਹ ਤਾਂ ਕਰੀਬ 2-3 ਮਹੀਨੇ ਤੋਂ ਐਕਟਿਵ ਸੀਗੇ ਇਹ 'ਚ ਇਹ ਜਿਹੜਾ ਬੰਦਾ ਵਿਕਟਿਮ ਹੈ ਇਹਦੇ ਵਿੱਚ ਇਹ ਧਨਾਸ ਏਰੀਆ ਚੰਡੀਗੜ੍ਹ ਦੇ ਵਿੱਚ ਦਾ ਰਹਿਣ ਵਾਲਾ ਹੈਗਾ ਇਹਨੂੰ ਉੱਥੇ ਥ੍ਰੈਟ ਕਾਲਸ ਵੀ ਪਹਿਲਾਂ ਆਈਆਂ ਸੀਗੀਆਂ ਇਹਦਾ ਜਿਹੜਾ ਵਰਕ ਪਲੇਸ ਹੈਗੀ ਹੈ ਉਹ ਇੱਥੇ ਬਲੋਂਗੀ ਦੇ ਵਿੱਚ ਪੈਂਦੀ ਹੈ ਜਿਹੜਾ ਇੰਸੀਡੈਂਟ ਹੋਇਆ ਸੀ ਇੱਥੇ ਜਿੱਥੇ ਇਹ ਆਪਦਾ ਇਹਦਾ ਸ਼ੋਰੂਮ ਜਾਂ ਸ਼ਾਪ ਹੈਗੀ ਉੱਥੇ ਇੰਸੀਡੈਂਟ ਹੋਇਆ ਸੀ ਜੀ ਚੰਡੀਗੜ੍ਹ ਦੀ ਕੰਪਲੇਂਟ ਦਿੱਤੀ ਸੀ ਇਹੀ ਸੀਗੇ ਜਿਹੜੇ ਇਹਨੂੰ ਵਾਰ-ਵਾਰ ਧਮਕੀਆਂ ਦੇ ਰਹੇ ਇਹੀ ਸੀਗੇ ਜਿਹੜੇ ਧਮਕੀਆਂ ਬਾਹਰੋਂ ਆਉਂਦੀਆਂ ਸੀਗੀਆਂ ਪਰ ਬੰਦੇ ਇਹੀ ਇਨਵੋਲਡ ਸੀਗੇ ਜਿਹੜੇ ਉੱਥੇ ਚੰਡੀਗੜ੍ਹ ਵੀ ਸ਼ਾਇਦ ਗੱਡੀ 'ਚ ਗੱਡੀ ਦਾ ਸ਼ੀਸ਼ਾ ਵਗੈਰਾ ਤੋੜ ਕੇ ਗਏ ਸੀ ਇਹੀ ਬੰਦੇ ਇਨਵੋਲਡ ਸੀ ਜਿਹੜੇ ਦੋ ਬੰਦੇ ਸੀਗੇ ਇਹ ਰੈਕੀ ਦੇ ਵਿੱਚ ਇਨਵੋਲਵ ਸੀਗੇ ਜਿਹੜਾ ਮਨੀਸ਼ ਸੈਣੀ ਹੈ ਇਹਨੇ ਚੋਰੀ ਦਾ ਮੋਟਰਸਾਈਕਲ ਪ੍ਰੋਵਾਈਡ ਕਰਾਇਆ ਸੀਗਾ ਜਿਹੜੇ ਬਾਕੀ ਪ੍ਰਵੀਨ ਕੁਮਾਰ ਇਹ ਸਾਰੇ ਪਲੈਨਿੰਗ ਸੀਗੇ ਜਿਹੜਾ ਦਿਕਸ਼ੂ ਹੈ ਦਿਕਸ਼ਾਂਤ ਉਰ ਦਿਕਸ਼ੂ ਇਹ ਮੇਨ ਕੋਆਰਡੀਨੇਟਰ ਸੀਗਾ ਜਿਹੜਾ ਬਾਹਰ ਵੀ ਕੋਆਰਡੀਨੇਟ ਕਰਦਾ ਸੀ ਤੇ ਇੱਥੇ ਇਹਨਾਂ ਨਾਲ ਵੀ ਕੋਆਰਡੀਨੇਟ ਕਰਦਾ ਸੀ ਉਹ ਗੌਰਵ ਪਾਸਵਾਨ ਸਰ ਇਹ ਕਿੰਨੇ ਕੁ ਪੈਸਿਆਂ ਲਈ ਕੰਮ ਕਰਦੇ ਸੀ ਕਿੰਨੇ ਕੁ ਪੈਸਿਆਂ ਲਈ ਕੰਮ ਕਰਦੇ ਜਿਵੇਂ ਬਾਹਰੋਂ ਫਰੋਸੀ ਵਾਲੇ ਕਾਲ ਕਰਦੇ ਸੀ ਇਹਨਾਂ ਛੋਟੇ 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 ਅਮਾਉਂਟ ਬਾਰ-ਬਾਰ ਆਉਂਦੇ ਸੀ ਜਿਵੇਂ 30-30 35-35 ਹਜ਼ਾਰ ਜਿਹੜੇ ਸੀਗੇ ਇਹਨਾਂ ਨੂੰ ਬਾਰ-ਬਾਰ ਆਉਂਦੇ ਰਹਿੰਦੇ ਸੀ ਸਰ ਇਹ ਜਿਹੜਾ ਸਭ ਤੋਂ ਪਹਿਲਾਂ ਸਾਰੇ ਨਾਲ ਹੀ ਪੜੇ ਜਿਹੜੇ ਡੇਟ ਆਫ ਅਰੈਸਟ ਜਿਹੜੇ ਹੈਗੇ ਆ ਇਹ 25 ਤਰੀਕ ਤੋਂ ਅਸੀਂ ਫੜਨੇ ਸ਼ੁਰੂ ਕੀਤੇ ਸੀ ਬੰਦੇ ਕੁਝ 25 ਨੂੰ ਫਿਰ 28 ਨੂੰ ਫੜੇ ਗਏ ਤੇ ਜਿਹੜੇ ਕੁਝ ਹੈਗੇ ਅੱਜ ਹੀ ਸਵੇਰੇ ਜਿਹਨੂੰ ਫੜੇ ਗਏ ਇਹ ਪੁੱਛਗਿੱਛ ਦੌਰਾਨ ਆਏਗਾ ਇਹ ਪੁੱਛਗਿੱਛ ਦੌਰਾਨ ਹੀ ਕੱਲ ਕਲੀਅਰ ਹੋਏਗੀ ਸਾਰੀ ਜਿਹੜੀ ਹੈ ਟੋਟਲ ਬਰਾਮਦਗੀ ਟੋਟਲ ਬਰਾਮਦਗੀ ਇਹਦੇ ਵਿੱਚ ਸਾਨੂੰ 2 ਪਿਸਟਲ ਜਿਹੜੇ ਹੈਗੇ ਵਾਰਦਾਤ ਚ ਯੂਜ਼ ਹੋਏ ਸੀਗੇ ਉਹ ਬਰਾਮਦ ਹੋਏ ਆ ਪਲੱਸ 5 ਜਿਹੜੇ ਜ਼ਿੰਦਾ ਰਾਉਂਡ ਹੈਗੇ ਉਹ ਬਰਾਮਦ ਹੋਏ ਆ ਪਲੱਸ ਇੱਕ ਕਾਰ ਤੇ ਮੋਟਰਸਾਈਕਲ ਜਿਹੜਾ ਇਨਸੀਡੈਂਟ ਦੇ ਵਿੱਚ ਯੂਜ਼ ਹੋਇਆ ਰੱਖੀ ਤੇ ਇਨਸੀਡੈਂਟ ਦੇ ਵਿੱਚ ਉਹ ਬਰਾਮਦ ਸਰ ਇਹ ਜਿਹੜਾ ਪਸ਼ੂਲਾ ਜਿਹੜੇ ਕਲੱਬ ਦੇ ਬਾਹਰ ਹੋਈ ਸੀ ਇਹਦੇ ਵਿੱਚ ਮੋਟਰਸਾਈਕਲ ਚੋਰੀ ਦਾ ਸੀਗਾ